ਵਾਰੀ ਜਾਵਾਂ ਮੈਂ ਬਲਿਹਾਰੀ ਜਾਵਾਂ ਮੈਂ ਵਾਰੀ ਵਾਰੀ ਜਾਵਾਂ ਮੈਂ ਬਲਿਹਾਰੀ ਜਾਵਾਂ ਮੈਂ ਮੇਰੇ ਗੁਰੂ ਜੀ ਘਰ ਆਏ ਨੇ ਜਿੰਦ ਵਾਰੀ ਜਾਵਾਂ ਮੈਂ ਮੇਰੇ ਸਤਿਗੁਰੂ ਜੀ ਘਰ ਆਏ ਨੇ ਜਿੰਦ ਵਾਰੀ ਜਾਵਾਂ ਮੈਂ ਸਮਾਏ ਜਿੰਦਵਾਰੀ ਜਾਵਾਂ ਮੇਰੇ ਗੁਰੂ ਜੀ ਘਰ ਆਏ ਨੇ ਜਿੰਦਵਾਰੀ ਜਾਵਾਂ ਮੇਰੇ ਸਤਿਗੁਰੂ ਜੀ ਘਰ ਆਏ ਨੇ ਜਿੰਦਵਾਰੀ ਜਾਵਾਂ ਸੁਖ ਚੈਨ ਘਰ ਮੇ ਸਮਾਏ ਜਿੰਦਵਾਰੀ ਜਾਵਾਂ ਮੇਰੇ ਗੁਰੂ ਜੀ ਘਰ ਆਏ ਨੇ ਜਿੰਦਵਾਰੀ ਜਾਵਾਂ।
और चरण कमल की टेक, हर चरण कमल की टेक, सतगुर दित्ती तुसके, सतगुर दित्ती तुसके, बलराम जियो बलराम जियो बलराम जियो, हर चरण कमल की टेक, हर चरण कमल की टेक, सतगुर दित्ती तुसके, सतगुर दित्ती तुसके, बलराम जियो बलराम जियो बलराम जियो, हर चरण कमल की टे। हर अमृत परे भंडार, हर अमृत परे भंडार, सब किछ है घर तिसके, सब किछ है घर तिसके, बलराम जियो बलराम जियो बलराम जियो, हर चरण कमल की टेक, हर चरण कमल की टेक, सतगुर दित्ति तुसके, सतगुर दित्ति तुसके, बलराम जियो बलराम जियो बलराम जियो, हर चरण कमल की टेक, बाबुल मेरा वड समरथ, बाबुल मेरा वड समरथ, कर्ण कारण प्रभारा, कर्ण जिस सिमरत दुख कोई ना लागे, जिस सिमरत दुख कोई ना लागे, पौजल पार उतारा,
ਨਾਲ ਕੀਤੇ ਹਰ ਚਰਨ ਕਮਲ ਕੀਤੇ ਸਤਿਗੁਰ ਦਿੱਤੀ ਤੁਸਕੈ ਸਤਿਗੁਰ ਦਿੱਤੀ ਤੁਸਕੈ ਬਲਰਾਮ ਜਿਓ ਬਲਰਾਮ ਜਿਓ ਬਲਰਾਮ ਜਿਓ ਹਰ ਚਰਨ ਕਮਲ ਕੀਟੇ ਹਰ ਚਰਨ ਕਮਲ ਕੀਟੇ ਜੁਗਾਦ ਭਗਤਨ ਕਾ ਰਾਖਾ ਆਦ ਜੁਗਾਦ ਭਗਤਨ ਕਾ ਰਾਖਾ ਉਸਤਤ ਕਰ ਕਰ ਜੀ ਨਾਨਕ ਨਾਮ ਮਹਾਰਸ ਮੀਠਾ ਅਨ ਦਿਨ ਮਨ ਤਨ ਪੀਵਾ ਅਨ ਦਿਨ ਮਨ ਤਨ ਪੀਵਾ ਬਲਰਾਮ ਜਿਓ ਬਲਰਾਮ ਜਿਓ ਬਲਰਾਮ ਜਿਓ ਹਰ ਚਰਨ ਕਮਲ ਕੀਟੇਕ ਹਰ ਚਰਨ ਕਮਲ ਕੀਟੇਕ ਸਤਿਗੁਰ ਦਿੱਤੀ ਤੁਸਕੈ ਸਤਿਗੁਰ ਦਿੱਤੀ ਤੁਸਕੈ ਬਲਰਾਮ ਜਿਓ ਬਲਰਾਮ ਜਿਓ ਬਲਰਾਮ ਜਿਓ ਹਰ ਚਰਨ ਕਮਲ ਕੀਟੇ ਹਰ ਚਰਨ ਕਮਲ ਕੀਟੇ ਹਰ ਚਰਨ
ਸਤਨਾਮ ਲਿਖ ਦੇ ਮਿਟ ਜਾਏ ਦੁਨੀਆ ਤੇ ਮੈਂ ਮੇਰੀ ਹਿਰਦੇ ਨਾਮ ਦੀ ਲੱਗ ਜਾਏ ਮੋਹਰ ਤੇਰੀ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮੇਰੇ ਰੋਮ ਰੋਮ ਵਿੱਚ ਸਤਿਗੁਰ ਪਿਆਰ ਸਮਾਇਆ ਤੇਰਾ ਮੇਰੇ ਰੋਮ ਰੋਮ ਵਿੱਚ ਸਤਿਗੁਰ ਪਿਆਰ ਸਮਾਇਆ ਤੇਰਾ ਮੇਰੇ ਸਾਈਂ ਤੇਰੇ ਬਾਜੋਂ ਦਿਸੇ ਜਗਤ ਅੰਧੇਰਾ ਸਦਾ ਕਰਾਂ ਮੈਂ ਸਿਫਤਾਂ ਸਪਲੀਆਂ ਖੜੀਆਂ ਮੇਰੀਆਂ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮਿਟ ਜਾਏ ਦੁਨੀਆ ਤੇ ਮੈਂ ਮੇਰੀ ਹਿਰਦੇ ਨਾਮ ਦੀ ਲੱਗ ਜਾਏ ਮੋਹਰ ਤੇਰੀ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਰਾਮ ਨਾਮ ਲਿਖ ਦੇ ਰਾਮ ਨਾਮ ਲਿਖ ਦੇ ਰਾਮ ਨਾਮ ਲਿਖ ਦੇ ਰਾਮ ਨਾਮ ਲਿਖ ਦੇ ਸਤਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਚੰਗੇ ਮੰਦੇ ਤੇਰੇ ਸਤਿਗੁਰ ਬਖਸ਼ੋ ਅਵਗੁਣ ਮੇਰੇ ਚੰਗੇ ਮੰਦੇ ਤੇਰੇ ਸਤਿਗੁਰ ਬਖਸ਼ੋ ਅਵਗੁਣ ਮੇਰੇ ਜੁੜੇ ਰਹੀਏ ਤੇਰੇ ਚਰਨਾਂ ਦੇ ਵਿੱਚ ਕਰ ਲੋ ਆਪਣੇ ਚਿਹਰੇ ਮੇਰੀ ਡੁੱਬਦੀ ਤਾਰ ਦੇ ਬੇੜੀ ਜੀ ਹੱਲ ਕਰ ਦੇ ਮੁਸ਼ਕਲ ਮੇਰੀ ਵਾਹਿਗੁਰੂ ਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮਨ ਮੰਦਰ ਦੇ ਵਿੱਚ ਸਤਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਰੰਗਿਆ ਗਿਆ ਮੈਂ ਹਰ ਕੀ
कीर्तन गुण गाए। प्रेम दे रंग विच रंगिया गया मैं, हर कीर्तन गुण गाए। सतगुरु मैनू तेरे बाजों कुछ भी नजर ना आए, रिते लिख दे मैं तेरा कीर्तनिया, रहिए कर दे सदा कीर्तियां तेरियां। मेरे हिरदे ते वाहे गुरु नाम लिख दे, मेरे हिरदे ते वाहे गुरु नाम लिख दे। मिट जाए दुनिया ते मैं मेरी, रिते नाम दी लग जाए मोहर तेरी। वाहे गुरु नाम लिख दे, मेरे हृदय ते वाहे गुरु नाम लिख दे। जद सी मेरी मैं मेरे बिच, तू नहीं से बसदा। जद सी मेरी मैं मेरे बिच, तू नहीं सी बसदा। हुण तां जिधरे देखा मेरे सतगुर, तू ही दिसदा। तेरे चरना दी मैं खाक हुआ, तेरे दासां दा मैं दास हुआ। अर्पण कर दईए, जे मन विच अहंकार है, हौमै है, उत्थे गुरु दी कृपा कदे नहीं ठहर सकदी। नाम टिकेगा जिथे निम्रता है, उत्थों नाम सदा लई कूच कर जांदा है। जिथे अहंकार होवे, हौमै होवे, जिसने भी कुछ पाया है, अहंकार तो दूर होना पिया। क्यों? अहंकार दी एक खुराक है जो शुभ कर्मा नू खा जांदा है।
ਜਿਹੜੇ ਸਾਡੇ ਚੰਗੇ ਕੀਤੇ ਹੋਏ ਕਰਮ ਪੁੰਨ ਦਾਨ ਜਪ ਤਪ ਸਿਮਰਨ ਭਜਨ ਸਭ ਨਸ਼ਟ ਹੋ ਜਾਂਦੇ ਹਨ ਜੇ ਹੰਕਾਰ ਆ ਜਾਵੇ। ਇਸ ਲਈ ਇਸ ਜੀਵਨ ਦੀ ਸਫਲਤਾ ਲਈ ਸਭ ਤੋਂ ਵੱਡੀ ਦਾਤ ਹੈ ਕਿ ਆਪਣੀ ਮੈਂ ਗੁਰੂ ਦੇ ਅਰਪਣ ਕਰ ਦੇਣ। ਧੰਨ ਗੁਰੂ ਨਾਨਕ ਪਾਤਸ਼ਾਹ ਸੰਸਾਰ ਨੂੰ ਉਤਾਰਦੇ ਹੋਏ ਜਦੋਂ ਸੰਗਲਾ ਦੀਪ ਦੀ ਸ਼ਿਵਨਾਭ ਰਾਜੇ ਦੀ ਧਰਤੀ ਤੇ ਪਹੁੰਚੇ ਇਸ ਰਾਜੇ ਨੂੰ ਗੁਰੂ ਨਾਨਕ ਦੇ ਪਿਆਰੇ ਨੇ ਸੋਹ ਪਾਈ ਸੀ ਕਿ ਰਾਜਨ ਕਲਯੁਗ ਦੇ ਅਵਤਾਰ ਜਗਤ ਜਲੰਦੇ ਨੂੰ ਠਾਰਨ ਲਈ ਧੰਨ ਗੁਰੂ ਨਾਨਕ ਪਾਤਸ਼ਾਹ ਸੰਸਾਰ ਤੇ ਆਏ ਹਨ। ਜਿਹੜਾ ਕੋਈ ਦਰਸ਼ਨ ਕਰ ਲੈਂਦਾ ਹੈ ਨਿਹਾਲੋ ਨਿਹਾਲ ਹੋ ਜਾਂਦਾ ਹੈ ਤੇ ਰਾਜੇ ਦੇ ਮਨ ਵਿੱਚ ਵੀ ਪਿਆਰ ਉਤਪੰਨ ਹੋਇਆ, ਆਖਿਆ ਮੈਨੂੰ ਵੀ ਕਦੇ ਗੁਰੂ ਨਾਨਕ ਦਾ ਦੀਦਾਰ ਹੋ ਸਕਦਾ। ਰਾਜਨ ਜੇ ਉਸਨੂੰ ਲੱਭਣ ਜਾਏਗਾ ਤਾਂ ਉਹ ਮਿਲਣਗੇ ਨਹੀਂ, ਜੇ ਸੱਚੇ ਦਿਲੋਂ ਪਿਆਰ ਕਰੇ ਤਾਂ ਤੇਰੀ ਨਗਰੀ ਵਿੱਚ ਗੁਰੂ ਨਾਨਕ ਜ਼ਰੂਰ ਆਉਣਗੇ। ਅੱਜ ਵੀ ਕੋਈ ਸੱਚੇ ਦਿਲੋਂ ਪਿਆਰ ਕਰ ਲਵੇ ਗੁਰੂ ਨਾਨਕ ਹਿਰਦੇ ਵਿੱਚ ਝਾਤੀ ਪਾ ਜਾਂਦਾ ਹੈ, ਉਹ ਆਨੰਦ ਉਹ ਅੰਮ੍ਰਿਤ ਵੰਡ ਜਾਂਦਾ ਦੇ ਜਾਂਦਾ ਹੈ। ਉਚਾਰਨ ਕਰੋ ਸ੍ਰੀ ਵਾਹਿਗੁਰੂ, ਕਿਉਂਕਿ ਸਤ ਸੰਗਤ ਵਿੱਚ ਕੋਈ ਵਿਰਲੇ ਹੀ ਐਸੇ ਹੁੰਦੇ ਹਨ ਜੋ ਨਿਰੰਕਾਰ ਦੇ ਚਰਨਾਂ ਵਿੱਚ ਮਨ ਕਰਕੇ ਜੁੜ ਜਾਂਦੇ ਹਨ। ਨਹੀਂ ਤੇ ਕਈ ਵੇਰਾਂ ਮਨੁੱਖ ਸਤਸੰਗ ਵਿੱਚ ਪਹੁੰਚ ਕੇ ਵੀ ਗੈਰ ਹਾਜ਼ਰ ਰਹਿੰਦਾ। ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਲੇਰਾਂ ਵਾਲੇ ਫਰਮਾਇਆ ਕਰਦੇ ਸਨ, ਬਈ ਚਾਰ ਤਰ੍ਹਾਂ ਦੇ ਲੋਕ ਸਤਸੰਗ ਵਿੱਚ ਆਉਂਦੇ ਹਨ, ਇੱਕ ਉਂਗੇ, ਇੱਕ ਸੂੰਗੇ, ਇੱਕ ਚੂੰਗੇ, ਇੱਕ ਡੂੰਗੇ। ਇਹ ਚਾਰ ਪ੍ਰਕਾਰ ਦੇ ਲੋਕ ਆਉਂਦੇ ਹਨ। ਪਹਿਲੇ ਤਾਂ ਆਉਂਦੇ ਹਨ ਉਂਗੇ, ਜੋ ਘਰ ਦੀਆਂ ਕਲਪਨਾ ਤੋਂ ਅੱਕ ਕੇ ਦੁੱਖਾਂ ਤੋਂ ਭੱਜ ਕੇ ਸਤ ਸੰਗਤ ਵਿੱਚ ਆਏ। ਸਤ ਸੰਗਤ ਵਿੱਚ ਇੱਕ ਫੁੱਲਾਂ ਦੀ ਸੇਜ ਹੁੰਦੀ ਹੈ, ਬਾਣੀ ਦਾ ਅੰਮ੍ਰਿਤ ਵਰਸ ਰਿਹਾ ਹੁੰਦਾ, ਆਉਂਦਿਆਂ ਹੀ ਮਨ ਨੂੰ ਸੁੱਖ ਮਿਲਦਾ ਤੇ ਨੀਂਦ ਵਿੱਚ ਰੁੱਝ ਜਾਂਦੇ ਹਨ, ਨੀਂਦ ਵਿੱਚ ਮੁਗਧ ਹੋ ਜਾਂਦੇ ਹਨ। ਉਂਗੇ ਪਤਾ ਉਦੋਂ ਹੀ ਲੱਗਦਾ ਜਦੋਂ ਕੜਾ ਪ੍ਰਸ਼ਾਦ ਵਾਲਾ ਆ ਕੇ ਉਠਾਉਂਦਾ। ਇੱਕ ਸੂੰਗੇ, ਕਈ ਲੋਕ ਸਤ ਸੰਗਤ ਵਿੱਚ ਐਸੇ ਹੀ ਆਉਂਦੇ ਹਨ ਜਿਹੜੇ ਕਿ ਹਰ ਇੱਕ ਨੂੰ ਸੁੰਘਦੇ ਰਹਿੰਦੇ ਹਨ, ਬਈ ਇਹ ਬੰਦਾ ਆਇਆ ਕਿੱਥੇ ਬੈਠਾ, ਕਿਹੋ ਜਿਹੇ ਇਸਨੇ ਕੱਪੜੇ ਪਾਏ ਹਨ, ਕੀ ਇਸ ਦੇ ਗੁਣ ਔਗੁਣ ਹਨ, ਬਸ ਇਹੀ ਖਿਆਲ ਵਿੱਚ ਰਹਿੰਦਾ, ਬਾਣੀ ਵਿੱਚ ਮਨ ਨਹੀਂ ਜੋੜਦਾ। ਇੱਕ ਹੁੰਦੇ ਹਨ ਚੂੰਗੇ, ਆਪਣੇ ਕਾਰ ਵਿਹਾਰ ਤੋਂ ਵਿਹਲੇ ਹੋਏ, ਸ਼ਾਮ ਦਾ ਸਮਾਂ ਹੋਇਆ, ਸਤਸੰਗਤ ਦੇ ਬਗੀਚੇ ਵਿੱਚ ਜਾ ਕੇ ਬੈਠਦੇ ਹਨ ਅਤੇ ਬਾਣੀ ਦੀ ਸੋਹਣੀ ਸੁਗੰਧੀ, ਬਾਣੀ ਦੀ ਸੋਹਣੀ ਆਵਾਜ਼ ਕੰਨਾਂ 'ਤੇ ਪੈਂਦੀ ਹੈ, ਬੜੇ ਮਸਤ ਬੜੇ ਆਨੰਦ ਵਿੱਚ ਆ ਕੇ ਪ੍ਰਸੰਨ ਹੁੰਦੇ ਹਨ। ਸਮਾਂ ਪਾ ਕੇ ਜਦੋਂ ਮਨ ਜੁੜਦਾ ਤਾਂ ਲੋਕ ਵੀ ਅਤੇ ਪਰਲੋਕ ਵੀ ਆਪਣਾ ਸਵਾਰ ਜਾਂਦੇ ਹਨ। ਇੱਕ ਹੋਰ ਉੱਚੀ ਕਲਾਸ ਦੇ ਮਨੁੱਖ ਬੈਠੇ ਹੁੰਦੇ ਹਨ ਜਿਹੜੇ ਡੂੰਘੇ, ਜੋ ਗੁਰੂ ਕੀ ਬਾਣੀ ਦਾ ਅੰਮ੍ਰਿਤ ਵਰਸ ਰਿਹਾ ਹੈ, ਗੁਰੂ ਕੀ ਬਾਣੀ ਉਚਾਰਨ ਹੋ ਰਹੀ ਹੈ, ਉਹ ਮਨ ਵਿੱਚ ਸੋਚਦੇ ਹਨ, ਉਹਨਾਂ ਦੇ ਡੂੰਘੇ ਵਿਚਾਰ ਹਨ।
ਕਿ ਅੱਜ ਗੁਰੂ ਕੀ ਬਾਣੀ ਨੇ ਸਾਨੂੰ ਕੀ ਸੁਮਤ ਬਖਸ਼ੀ ਹੈ, ਕੀ ਉਪਦੇਸ਼ ਦਿੱਤਾ ਹੈ, ਕਿਆ ਅਸੀਂ ਉਹਦੇ ਉਪਦੇਸ਼ 'ਤੇ ਚੱਲ ਰਹੇ ਹਾਂ, ਕਿਆ ਜੋ ਗੁਰਮਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਖਸ਼ੀ ਸੀ ਉਸੇ ਗੁਰਮਤ ਅਨੁਸਾਰ ਅਸੀਂ ਆਪਣਾ ਜੀਵਨ ਬਤੀਤ ਕਰ ਰਹੇ ਹਾਂ, ਇਸ ਨੂੰ ਡੂੰਘੇ ਕਿਹਾ। ਆਖਿਆ ਐਸੇ ਮਨੁੱਖ ਵਿਰਲੇ ਹੁੰਦੇ ਹਨ ਜੋ ਨਿਤਾ ਪ੍ਰਤੀ ਰੋਜ਼ ਆ ਕੇ ਆਪਣੀ ਆਤਮਾ ਦੀ ਉਨਤੀ ਕਰਦੇ ਹਨ, ਜਿਹੜੀਆਂ ਮਨ ਵਿੱਚ ਕਮੀਆਂ ਹਨ, ਕਮਜ਼ੋਰੀਆਂ ਹਨ, ਉਹਨਾਂ ਨੂੰ ਦੂਰ ਕਰਕੇ ਇੱਕ ਆਪਾ ਪਰਮੇਸ਼ਰ ਦੇ ਪ੍ਰਣ ਕਰਕੇ ਗੁਰੂ ਦੇ ਮਾਰਗ 'ਤੇ ਚੱਲ ਪੈਣਾ। ਤੋ ਰਾਜਾ ਸ਼ਿਵਨਾਭ ਪੁਕਾਰ ਕਰਦਾ, ਹੇ ਨਿਰੰਕਾਰ, ਜੇ ਤੂੰ ਜਗਤ ਵਿੱਚ ਗੁਰੂ ਨਾਨਕ ਦਾ ਰੂਪ ਉਤਾਰਿਆ ਤਾਂ ਫਿਰ ਕਿਤੇ ਮੈਨੂੰ ਵੀ ਦਰਸ਼ਨ ਦੇ, ਮੇਰੀ ਨਗਰੀ ਵਿੱਚ ਵੀ ਭਾਗ ਲਾ, ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ, ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ, ਮਿਟ ਜਾਏ ਦੁਨੀਆ 'ਤੇ ਮੈਂ ਮੇਰੀ ਹਿਰਦੇ ਨਾਮ ਦੀ ਲੱਗ ਜਾਏ, ਮੋਰ ਤੇਰੀ ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ, ਲਿਖ ਦੇ ਲਿਖ ਦੇ ਦਿਲੋਂ ਪੁਕਾਰ ਕਰਦਾ। ਰੋਜ਼ ਅਰਦਾਸਾਂ ਕਰਦਾ ਕਿ ਹੇ ਜਗਤ ਜਲੰਦੇ ਨੂੰ ਠਾਰਨ ਵਾਲੇ ਗੁਰੂ ਨਾਨਕ, ਕਦੀ ਮੇਰੀ ਨਗਰੀ ਨੂੰ ਵੀ ਭਾਗ ਲਾਓਗੇ, ਕਦੀ ਇਸ ਸਰੀਰ ਰੂਪੀ ਨਗਰ ਵਿੱਚ ਕਦੇ ਤੁਸੀਂ ਵੀ ਆ ਕੇ ਜਾਤੀ ਪਾਓਗੇ। ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੁਕਾਰ ਸੁਣ ਲਈ ਰਾਜੇ ਦੀ। ਪਿਆਰੀ ਸਾਧ ਸੰਗਤ, ਜਦੋਂ ਕੋਈ ਸੱਚੇ ਦਿਲੋਂ ਯਾਦ ਕਰੇ ਉਹ ਪੁਕਾਰ ਸੁਣਦਾ ਹੈ। ਵਿਚਾਰ ਕਰੀਏ, ਜੋ ਕਿਸੇ ਦਾ ਕੋਈ ਨਾਮ ਹੋਵੇ, ਜੇ ਪਿਆਰ ਦੇ ਨਾਲ ਕਿਸੇ ਨੂੰ ਆਵਾਜ਼ ਦੇਈਏ, ਉਹ ਕਿਸ ਤਰ੍ਹਾਂ ਵੇਖਦਾ ਬਈ ਮੈਨੂੰ ਕਿਸੇ ਨੇ ਪਿਆਰ ਨਾਲ ਪੁਕਾਰਿਆ। ਅਤੇ ਜੇ ਅਸੀਂ ਪਿਆਰ ਦੇ ਨਾਲ ਗੁਰੂ ਨਾਨਕ ਨੂੰ ਪੁਕਾਰੀਏ ਤਾਂ ਕਿਉਂ ਨਹੀਂ ਆਵੇਗਾ, ਉਹ ਜ਼ਰੂਰ ਸਾਡੀ ਅਰਦਾਸ ਸੁਣਦਾ। ਅੱਜ ਰਾਜੇ ਸ਼ਿਵਨਾਭ ਦੀ ਅਰਦਾਸ ਸੁਣ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਰਾਜੇ ਸ਼ਿਵਨਾਭ ਦੀ ਨਗਰੀ ਵਿੱਚ ਆ ਕੇ ਚਰਨ ਪਾਏ। ਰਾਜੇ ਦਾ ਮੁੱਤਾਂ ਦਾ ਸੁੱਕਾ ਬਾਗ ਸੀ, ਜਦੋਂ ਚਰਨ ਪਏ ਬਾਗ ਹਰਾ ਭਰਾ ਹੋ ਗਿਆ। ਬਾਗਵਾਨ ਨੇ ਜਾ ਕੇ ਦੱਸਿਆ ਰਾਜੇ ਨੂੰ, ਰਾਜਨ ਤੇਰੇ ਬਾਗ ਵਿੱਚ ਇੱਕ ਐਸੇ ਮਹਾਂਪੁਰਸ਼ ਆਏ ਹਨ ਜਿਨ੍ਹਾਂ ਦੇ ਚਰਨ ਪੈਂਦਿਆਂ ਸੁੱਕੀਆਂ ਟਹਿਣੀਆਂ ਨੂੰ ਕੁੰਬਲਾਂ ਫੁੱਟ ਪਈਆਂ ਹਨ, ਆ ਕੇ ਅੱਖੀ ਵੇਖ ਲੈ। ਮਨ ਵਿੱਚ ਸੋਚਦਾ ਹੈ ਰਾਜਾ, ਭਲਾ ਸੁੱਕੀ ਲੱਕੜੀ ਵੀ ਕਦੇ ਹਰੀ ਹੋ ਸਕਦੀ ਹੈ?
ਪਰ ਗੁਰੂ ਨਾਨਕ ਕਰ ਸਕਦਾ, ਹੋ ਸਕਦਾ ਉਹ ਗੁਰੂ ਨਾਨਕ ਹੀ ਆਇਆ ਹੋਵੇ। ਰਾਜਾ ਸ਼ਿਵਨਾਭ ਨੇ ਹੀਰੇ ਮੋਤੀ ਜਵਾਹਰਾਤ ਕੀਮਤੀ ਪਦਾਰਥ ਇੱਕ ਥਾਲ ਵਿੱਚ ਲੈ ਲਏ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਹਾਜ਼ਰ ਹੋਇਆ, ਥਾਲ ਅੱਗੇ ਰੱਖਿਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੇਤਰ ਖੋਲੇ ਤੇ ਰਾਜੇ ਨੂੰ ਕਹਿਣ ਲੱਗੇ, ਰਾਜਨ ਇਹਨਾਂ ਪੱਥਰਾਂ ਨੂੰ ਭਾਈ ਅਸੀਂ ਕੀ ਕਰਨਾ, ਇਹ ਲੈ ਜਾ, ਇਹ ਸਾਡੇ ਕਿਸੇ ਕੰਮ ਨਹੀਂ, ਕਿਉਂਕਿ ਅਸੀਂ ਸੰਸਾਰ ਦਾ ਰਮਣਨ ਕਰ ਰਹੇ ਹਾਂ ਤੇ ਇਹਨਾਂ ਪੱਥਰਾਂ ਨੂੰ ਕਿੱਥੇ ਚੁੱਕੀ ਫਿਰਾਂਗੇ, ਰਾਜਨ ਲੈ ਜਾ, ਸਾਡੇ ਕਿਸੇ ਕੰਮ ਨਹੀਂ, ਤੂੰ ਇਸੇ ਲਈ ਦਾਨ ਕਰ ਰਹੇ ਹਾਂ ਬਈ ਖਜ਼ਾਨੇ ਹੋਰ ਭਰਪੂਰ ਹੋਣ, ਕਿਉਂਕਿ ਜਦੋਂ ਅਸੀਂ ਮਾਇਆ ਚੰਗੇ ਪਾਸੇ ਆਪਣੀ ਲਾਉਂਦੇ ਹਾਂ ਤਾਂ ਸਾਡੀ ਮਾਇਆ ਸਫਲ ਹੁੰਦੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਰਾਜਨ ਇੱਕ ਹੋਰ ਵਸਤੂ ਵੀ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਈਸ਼ਵਰ ਦੀ ਤੂੰ ਦੇਣੀ ਹੈ, ਤੇਰਾ ਉਧਾਰ ਹੈ ਉਸ ਦੇ ਸਿਰ ਤੇ, ਉਹ ਹੈ ਸਵਾਸਾਂ ਦਾ ਦਸਵੰਧ। ਜਿਸ ਵਾਹਿਗੁਰੂ ਨੇ ਤੈਨੂੰ ਸਵਾਸਾਂ ਦੀ ਪੂੰਜੀ ਦੇ ਕੇ ਸੰਸਾਰ ਵਿੱਚ ਭੇਜਿਆ, ਜੀਵਨ ਦਾ ਦਸਵਾਂ ਹਿੱਸਾ ਤੂੰ ਉਸ ਈਸ਼ਵਰ ਦੇ ਲੇਖੇ ਲਾਉਣਾ, ਜੇ ਨਹੀਂ ਲਾਵੇਂਗਾ ਤਾਂ ਦਰਗਾਹ ਵਿੱਚ ਪਕੜਿਆ ਜਾਵੇਗਾ। ਉਹ ਦਰਗਾਹ ਦੇ ਚੋਰ ਹਨ ਜੋ ਜੀਵਨ ਦਾ ਹਿੱਸਾ ਦਸਵਾਂ ਹਿੱਸਾ ਗੁਰੂ ਦੇ ਲੇਖੇ ਨਹੀਂ ਲਾਉਂਦੇ, ਫੜੇ ਜਾਣਗੇ ਦਰਗਾਹ ਵਿੱਚ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਰਾਜੇ ਨੇ ਐਸੀ ਗਿਆਨ ਦੀਆਂ ਅੰਮ੍ਰਿਤ ਰੂਪੀ ਬਚਨ ਸੁਣੇ ਤੇ ਬੇਨਤੀ ਕੀਤੀ, ਗਰੀਬ ਨਿਵਾਜ ਫਿਰ ਇਹ ਧਨ ਦੌਲਤ ਹੀਰੇ ਮੋਤੀ ਜਵਾਹਰਾਤ ਤਾਂ ਪ੍ਰਵਾਨ ਨਹੀਂ ਕੀਤੇ, ਪਰ ਮੇਰੀ ਨਗਰੀ ਵਿੱਚ ਆਪ ਆਏ ਹੋ, ਮੇਰੇ ਗ੍ਰਹਿ ਵਿਖੇ ਮੇਰੇ ਮਹਿਲਾਂ ਵਿਖੇ ਚੱਲ ਕੇ ਭੋਜਨ ਤਾਂ ਪਾਓ ਨਾ। ਮੇਰੇ ਮਹਿਲਾਂ ਵਿਖੇ ਭੋਜਨ ਤਾਂ ਪਾਓ ਨਾ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਰਾਜਨ ਤੇਰੇ ਮਹਿਲਾਂ ਵਿੱਚ ਚੱਲ ਕੇ ਭੋਜਨ ਪਾਵਾਂਗੇ, ਪਰ ਪਹਿਲਾਂ ਇਹ ਦੱਸ ਦਕਸ਼ਣਾ ਕੀ ਦੇਵੇਂਗਾ। ਹੁਣ ਰਾਜਾ ਮਨ ਵਿੱਚ ਸੋਚਦਾ ਕਿ ਲੱਖਾਂ ਦੇ ਹੀਰੇ ਮੋਤੀ ਜਵਾਹਰਾਤ ਦੇ ਰਿਹਾ ਸਾਂ ਤੇ ਲਏ ਨਹੀਂ, ਹੁਣ ਦਕਸ਼ਣਾ ਮੰਗ ਰਹੇ ਹਨ। ਮਨ ਵਿੱਚ ਸੋਚਦਾ ਕਿ ਹੋ ਸਕਦਾ ਜੋ ਮੈਂ ਦੇ ਰਿਹਾ ਸਾਂ ਇਹਨਾਂ ਦੀ ਸ਼ਾਨ ਦੇ ਮੁਤਾਬਕ ਘੱਟ ਹੋਵੇ, ਕੁਝ ਵੱਧ ਮੰਗਣਾ ਚਾਹੁੰਦੇ ਹਨ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੇਰੇ ਗ੍ਰਹਿ ਵਿਖੇ ਭੋਜਨ ਪਾਵਾਂਗੇ, ਦਕਸ਼ਣਾ ਕੀ ਦੇਵੇਗਾ। ਤਾਂ ਰਾਜਾ ਕਹਿਣ ਲੱਗਾ, ਗਰੀਬ ਨਿਵਾਜ ਇਹ ਰਾਜ ਭਾਗ ਹਾਥੀ ਘੋੜੇ ਲਸ਼ਕਰ ਇਹ ਸਾਰਾ ਸਾਜੋ ਸਮਾਨ ਮੇਰਾ ਹੈ, ਇਹ ਜੋ ਕੁਝ ਵੀ ਹੈ ਮੈਂ ਤੁਹਾਨੂੰ ਭੇਟਾ ਕਰ ਦੇਵਾਂਗਾ, ਦਕਸ਼ਣਾ ਦੇ ਦੇਵਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਰਾਜਨ ਵਸਤੂ ਉਹ ਦੇਈਦੀ ਹੈ ਦਕਸ਼ਣਾ ਜਿਹੜੀ ਆਪਣੀ ਹੋਵੇ। ਇਹ ਰਾਜ ਭਾਗ ਹਾਥੀ ਘੋੜੇ ਲਸ਼ਕਰ ਇਹ ਸਭ ਕੁਛ ਤੇਰਾ ਨਹੀਂ ਹੈ, ਕਿਉਂਕਿ ਤੇਰੇ ਬਾਪ ਦਾਦਾ ਵੀ ਮੇਰਾ ਮੇਰਾ ਕਰਦੇ ਤੁਰ ਗਏ, ਉਹ ਲੈ ਜਾ ਨਹੀਂ ਸਕੇ,
ਤੇ ਤੂੰ ਵੀ ਹੁਣ ਅੱਖਾਂ ਮੀਟ ਜਾਵੇਂ ਤਾਂ ਇੱਕ ਛਿਣ ਵਿੱਚ ਸਭ ਕੁਛ ਪਰਾਇਆ ਹੋ ਜਾਏਗਾ। ਇਹ ਤੇਰਾ ਨਹੀਂ ਭਾਈ, ਜੇ ਦਕਸ਼ਣਾ ਦੇਣਾ ਹੈ ਤਾਂ ਕੋਈ ਆਪ ਦੀ ਵਸਤੂ ਦੇ। ਰਾਜੇ ਨੂੰ ਗਿਆਨ ਹੋ ਗਿਆ ਬਈ ਜਿਨ੍ਹਾਂ ਪਦਾਰਥਾਂ ਨੂੰ, ਮਹਿਲ ਮਾੜੀਆਂ ਨੂੰ, ਧੀਆਂ ਪੁੱਤਰਾਂ ਨੂੰ, ਧਨ ਦੌਲਤ ਨੂੰ ਅੱਜ ਤੱਕ ਮੈਂ ਆਪਣਾ ਮੰਨਦਾ ਆ ਰਿਹਾ, ਉਹ ਵਾਕਿਆ ਹੀ ਮੇਰਾ ਕੁਝ ਨਹੀਂ ਹੈ। ਤਾਂ ਆਪਣਾ ਤਨ ਹਾਜ਼ਰ ਕੀਤਾ, ਗਰੀਬ ਨਿਵਾਜ ਇਹ ਤਨ ਤਾਂ ਮੇਰਾ ਹੈ, ਇਹ ਲੈ ਲਓ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਰਾਜਨ ਇਹ ਤਨ ਵੀ ਤੇਰਾ ਨਹੀਂ, ਕਿਉਂਕਿ ਤੂੰ ਅੱਗੇ ਕਈ ਤਨ ਪਾ ਕੇ ਆਇਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਪੰਖੀ ਸ਼ਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਅੱਗੇ ਤੂੰ ਕਈ ਜੂਨੀਆਂ ਵਿੱਚ ਭਟਕਦਾ ਭਟਕਦਾ ਕਈ ਤਨ ਪਾ ਕੇ ਆਇਆ, ਅਤੇ ਉਹ ਤਨ ਉੱਥੇ ਹੀ ਛੱਡ ਆਇਆ, ਅਤੇ ਇਹ ਵੀ ਤੇਰੇ ਨਾਲ ਨਹੀਂ ਜਾਏਗਾ, ਇਹ ਵੀ ਇੱਥੇ ਹੀ ਰਹਿ ਜਾਣਾ, ਇਸ ਲਈ ਇਹ ਤਨ ਵੀ ਤੇਰਾ ਨਹੀਂ, ਇਹ ਤਨ ਤਾਂ ਇੱਕ ਸਵਾਹ ਦੀ ਮੁੱਠੀ ਹੈ। ਰਾਜੇ ਨੂੰ ਸਮਝ ਆ ਗਈ ਕਿ ਵਾਕਿਆ ਹੀ ਜਿਸ ਤਨ ਲਈ ਮੈਂ ਸਾਰਾ ਜੀਵਨ ਚੰਗੀਆਂ ਤੋਂ ਚੰਗੀਆਂ ਖੁਰਾਕਾਂ ਖਾਧੀਆਂ, ਚੰਗੇ ਤੋਂ ਚੰਗੇ ਵਸਤਰ ਪਹਿਨੇ, ਚੰਗੀਆਂ ਤੋਂ ਚੰਗੀਆਂ ਸੁਗੰਧੀਆਂ ਲਾਈਆਂ ਜਿਸ ਤਨ ਨੂੰ, ਉਹ ਤਨ ਵੀ ਮੇਰਾ ਨਹੀਂ। ਤਾਂ ਮਨ ਹਾਜ਼ਰ ਕੀਤਾ, ਇਹ ਮਨ ਤਾਂ ਮੇਰਾ ਹੈ ਨਾ, ਇਹ ਲੈ ਲਵੋ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਰਾਜਨ ਮਨ ਤਾਂ ਤੇਰੇ ਵਸ਼ ਵਿੱਚ ਨਹੀਂ ਹੈ, ਇਹ ਮਨ ਤੇਰਾ ਕਿਵੇਂ ਹੈ ਬਈ? ਤੂੰ ਇੱਥੇ ਬੈਠਾ, ਤੇਰਾ ਮਨ ਦੇਸ਼ਾਂ ਦੇਸ਼ਾਂਤਰਾਂ ਦੀਆਂ ਸੈਰਾਂ ਕਰ ਰਿਹਾ, ਮਨ ਤੇਰੇ ਕਾਬੂ ਵਿੱਚ ਨਹੀਂ, ਤੂੰ ਮਨ ਦੇ ਕਾਬੂ ਵਿੱਚ ਆਇਆ ਹੋਇਆ, ਮਨ ਜੋ ਤੈਨੂੰ ਕਹਿੰਦਾ ਤੂੰ ਉਹ ਕਰਦਾ, ਮਨ ਜਿੱਧਰ ਤੈਨੂੰ ਲੈ ਜਾਂਦਾ ਤੂੰ ਉੱਧਰ ਜਾਣਾ, ਤੇ ਮਨ ਤੇਰਾ ਕਿਵੇਂ ਹੋਇਆ ਬਈ? ਜਿਹੜੀ ਵਸਤੂ ਆਪਣੇ ਕਾਬੂ ਵਿੱਚ ਨਾ ਹੋਵੇ ਉਹ ਤਾਂ ਸ਼ਤਰੂ ਹੁੰਦੀ ਹੈ, ਦੁਸ਼ਮਣ ਹੁੰਦੀ ਹੈ, ਕਦੇ ਵੀ ਕੋਈ ਨੁਕਸਾਨ ਕਰ ਸਕਦੀ ਹੈ, ਇਸ ਲਈ ਮਨ ਵੀ ਤੇਰਾ ਨਹੀਂ ਹੈ। ਤਾਂ ਰਾਜੇ ਦੇ ਨੈਣ ਕਟੋਰੇ ਭਰ ਆਏ, ਬੇਨਤੀ ਕੀਤੀ, ਉਹ ਮੇਰਾ ਦੇ ਸਾਈ, ਉਹ ਬਖਸ਼ਿਸ਼ਾਂ ਦੇ ਦਾਤੇ, ਉਹ ਰਹਿਮਤਾਂ ਦੇ ਸਾਗਰ, ਨਾ ਤਨ ਕਬੂਲ ਕੀਤਾ, ਨਾ ਮਨ ਕਬੂਲ ਕੀਤਾ, ਨਾ ਧਨ ਪ੍ਰਵਾਨ ਕਰ ਦਿਓ, ਫਿਰ ਮੈਂ ਕੀ ਦੇਵਾਂ? ਜਦੋਂ ਆਖਿਆ ਨਾ ਮੈਂ ਕੀ ਦੇਵਾਂ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਰਾਜਨ ਇਹ ਮੈਂ ਸਾਨੂੰ ਦੇ ਦੇ, ਉਚਾਰਨ ਕਰੋ ਸ੍ਰੀ ਵਾਹਿਗੁਰੂ, ਇਹ ਮੈਂ ਸਾਨੂੰ ਦੇ ਦੇ, ਕਿਉਂਕਿ ਹੋਮੈ ਜਾਏ ਤਾਂ ਕੰਤ ਸਮਾਏ, ਜਿਸ ਤਨ ਵਿੱਚ ਹੋਮੈ ਹੈ ਉੱਥੇ ਨਾਮ ਨਹੀਂ ਟਿਕੇਗਾ, ਗੁਰੂ ਦਾ ਪਿਆਰ ਨਹੀਂ ਟਿਕੇਗਾ, ਇਸ ਲਈ ਇਹ ਮੈਂ ਸਾਨੂੰ ਦੇ ਦੇ। ਰਾਜਾ ਚਰਨਾਂ ਨੂੰ ਲਿਪਟ ਗਿਆ, ਗਰੀਬ ਨਿਵਾਜ ਇਹ ਮੇਰੇ ਵਸ਼ ਨਹੀਂ, ਇਹ ਮੈਂ ਤਾਂ ਆਪ ਹੀ ਕੱਢ ਲਓ। ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਮਿਹਰ ਦਾ ਹੱਥ ਰਾਜੇ ਦੇ ਸ਼ੀਸ਼ ਤੇ ਰੱਖਿਆ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਜਦੋਂ ਰਾਜਾ ਢਹਿ ਪਿਆ ਚਰਨਾਂ 'ਤੇ, ਪਿਆਰੀ ਸਾਧ ਸੰਗਤ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਸੀਂ ਮੱਥਾ ਟੇਕਦੇ ਹਾਂ, ਗੁਰੂ ਦੀ ਬਖਸ਼ਿਸ਼ ਦਾ ਹੱਥ ਆਪੇ ਹੀ ਸ਼ੀਸ਼ 'ਤੇ ਆ ਜਾਂਦਾ।
ਪਰ ਸ਼ਰਧਾ ਹੋਵੇ, ਭਾਵਨਾ ਹੋਵੇ। ਐਸਾ ਨਾ ਹੋਵੇ ਅਸੀਂ ਮੱਥਾ ਇੱਥੇ ਟੇਕ ਰਹੇ ਹਾਂ, ਖਿਆਲ ਘਰ ਹੈ, ਖਿਆਲ ਬਾਹਰ ਹੈ, ਮਨ ਕਿਤੇ ਹੋਰ ਦੇ ਭੱਜਿਆ ਫਿਰਦਾ, ਉਹ ਫਿਰ ਹਾਜ਼ਰੀ ਨਹੀਂ। ਰਾਜੇ ਦੇ ਸ਼ੀਸ਼ ਤੇ ਜਦੋਂ ਮਿਹਰ ਦਾ ਹੱਥ ਰੱਖਿਆ, ਹੋਮੈ ਦੀ ਨਿਵਿਰਤੀ ਹੋ ਗਈ। ਹੁਣ ਰਾਜਾ ਹੌਲਾ ਫੁੱਲ ਔਰ ਖੁਸ਼ੀਆਂ ਭਰਪੂਰ ਆਪਣੇ ਆਪ ਨੂੰ ਸਮਝਣ ਲੱਗਾ। ਜਿਹੜੀਆਂ ਖੁਸ਼ੀਆਂ ਕਦੇ ਨਹੀਂ ਸਨ ਮਿਲੀਆਂ, ਉਹ ਅੱਜ ਮਿਲ ਰਹੀਆਂ ਹਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੁਕਮ ਕੀਤਾ, ਰਾਜਨ ਉੱਠੋ ਜਾਓ, ਰਾਜ ਕਰੋ, ਨਿਹਾਲ ਹੋਏ ਹੋ। ਰਾਜਾ ਕਹਿਣ ਲੱਗਾ, ਮਹਾਰਾਜ ਹੁਣ ਰਾਜ ਕਿੱਥੇ, ਜਦ ਕਰਨ ਵਾਲਾ ਹੀ ਨਹੀਂ ਰਿਹਾ, ਕਿਉਂਕਿ ਸੰਸਾਰ ਦੇ ਝਗੜੇ ਹੋਮੈ ਦੇ ਝਗੜੇ ਹਨ, ਹੁਣ ਰਾਜ ਕਿੱਥੇ ਮਹਾਰਾਜ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮੈਂ ਕੋਈ ਰਾਜ ਭਾਗ ਛਡਾਉਣ ਲਈ ਨਹੀਂ ਆਇਆ, ਕੋਈ ਸੰਸਾਰ ਨੂੰ ਛੱਡ ਕੇ ਪਹਾੜਾਂ ਦੀਆਂ ਕੰਧਰਾਂ ਵਿੱਚ ਭੇਜਣ ਲਈ ਨਹੀਂ ਆਇਆ। ਫਰਕ ਇਤਨਾ ਹੈ, ਅੱਗੇ ਤੂੰ ਸਭ ਕੁਛ ਰਾਜ ਭਾਗ, ਹਾਥੀ, ਘੋੜੇ, ਲਸ਼ਕਰ ਸਭ ਕੁਛ ਆਪ ਦਾ ਸਮਝਦਾ ਸੈਂ, ਹੁਣ ਈਸ਼ਵਰ ਦਾ ਸਮਝ ਕੇ ਪ੍ਰਜਾ ਦੀ ਸੇਵਾ ਕਰ, ਤੇਰਾ ਲੋਕ ਵੀ ਸੁਖੀ ਹੋਵੇਗਾ, ਤੇਰਾ ਪਰਲੋਕ ਵੀ ਸੁਹੇਲਾ ਹੋਵੇਗਾ। ਰਾਜਨ, ਜਿਨ੍ਹਾਂ ਨੇ ਹੋਮੈ ਆਪਣਾ ਆਪ ਗੁਰੂ ਦੇ ਅਰਪਣ ਕਰ ਦਿੱਤਾ, ਉਹਨਾਂ ਦਾ ਲੋਕ ਵੀ ਸੁਖੀ ਹੋ ਜਾਂਦਾ, ਉਹਨਾਂ ਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ। ਅਤੇ ਹੁਣ ਰਾਜਾ ਫਿਰ ਕੀ ਮੰਗ ਰਿਹਾ? ਰਾਜਾ ਮੰਗ ਰਿਹਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਾਸੋਂ ਕਿ ਮੇਰੇ ਹਿਰਦੇ 'ਤੇ ਲਿਖ ਦੇ। ਕੀ ਲਿਖੇ? ਵਾਹਿਗੁਰੂ ਦਾ ਨਾਮ ਲਿਖਣਾ ਹੈ ਭਾਈ, ਆਓ ਤੁਸੀਂ ਵੀ ਲਿਖੋ ਭਾਈ, ਕਰੋ ਅਰਦਾਸ। ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ, ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ। ਜਦ ਸੀ ਮੇਰੀ ਮੈਂ ਮੇਰੇ ਵਿੱਚ, ਤੂੰ ਨਹੀਂ ਸੈ ਵਸਦਾ। ਜਦ ਸੀ ਮੇਰੀ ਮੈਂ ਮੇਰੇ ਵਿੱਚ, ਤੂੰ ਨਹੀਂ ਸੀ ਵਸਦਾ। ਹੁਣ ਤਾਂ ਜਿੱਧਰ ਦੇਖਾਂ ਮੈਂ, ਸਤਿਗੁਰ ਤੂੰ ਹੀ ਦਿਸਦਾ। ਤੇਰੇ ਚਰਨਾਂ ਦੀ ਮੈਂ ਖਾਕ ਹੋਵਾਂ, ਤੇਰੇ ਦਾਸਾਂ ਦਾ ਮੈਂ ਦਾਸ ਹੋਵਾਂ। ਵਾਹਿਗੁਰੂ ਨਾਮ ਲਿਖ ਦੇ, ਮੇਰੇ ਹਿਰਦੇ 'ਤੇ ਵਾਹਿਗੁਰੂ ਨਾਮ ਲਿਖ ਦੇ। ਇਹੋ ਮੇਰੀ ਅਜਿਜ ਗੁਰੂ ਜੀ, ਤੇਰੀ ਉਸਤਤ ਕਰ ਕਰ ਜੀਵਾਂ। ਕਰ ਕਰ ਜੀਵਾਂ, ਹਰ ਜੀ ਨਾਮ ਲੱਗੇ ਤੇਰਾ ਮਿੱਠਾ, ਮੈਂ ਰਾਜ ਰਾਜ ਅੰਮ੍ਰਿਤ ਪੀਵਾਂ, ਮੈਂ ਰਾਜ ਰਾਜ ਅੰਮ੍ਰਿਤ ਪੀਵਾਂ। ਮੇਰੀ ਸਫਲ ਹੋਵੇ ਜ਼ਿੰਦਗਾਨੀ ਏ, ਤੇਰੀ ਲੱਖ ਲੱਖ ਮੇਹਰ ਮਿਟ ਜਾਏ ਦੁਨੀਆਂ ਤੇ ਮੈਂ ਮੇਰੀ
ਲੱਗ ਜਾਏ ਮੋਹਰ ਤੇਰੀ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮੇਰੇ ਮਨ ਮੰਦਰ ਸਤਨਾਮ ਲਿਖ ਦੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮਨ ਮੰਦਰ ਦੇ ਵਿੱਚ ਸਤਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਮਨ ਮੰਦਰ ਦੇ ਵਿੱਚ ਸਤਨਾਮ ਲਿਖ ਦੇ ਮੇਰੇ ਹਿਰਦੇ ਤੇ ਵਾਹਿਗੁਰੂ ਨਾਮ ਲਿਖ ਦੇ ਕਲਮ ਬਣਾਈ ਕਾਨੇ ਦੀ ਸਤਿਗੁਰ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਦੀ ਹੋ ਜਾਵੇ ਸ਼ੁਕਰਾਨਾ ਉਹਦਾ ਕਲਮ ਬਣਾਈ ਕਾਨੇ ਦੀ ਸਤਿਗੁਰ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਦੀ ਹੋ ਜਾਵੇ ਸ਼ੁਕਰਾਨਾ ਬਖਸ਼ਿਸ਼ ਕਰਕੇ ਸਤਿਗੁਰ ਨਾਮ ਦੀ ਬਖਸ਼ਿਸ਼ ਕਰਕੇ ਸਤਿਗੁਰ ਕੱਟੀ ਫਿਕਰ ਦੀਵਾਨੇ ਦੀ ਸਤਿਗੁਰ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਦੀ ਹੋ ਜਾਵੇ ਸ਼ੁਕਰਾਨਾ ਉਹਦਾ ਕਲਮ ਬਣਾਈ ਕਾਨੇ ਦੀ ਸਤਿਗੁਰ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਜਾਵੇ ਸ਼ੁਕਰਾਨਾ ਉਹਦਾ ਚੰਗਾ ਕੀਤਾ ਮੇਰਾ ਮੇਰਾ ਮਾੜਾ ਕੀਤਾ ਤੇਰਾ ਏ ਦਿਨ ਦੇ ਚਿੱਟੇ ਚਾਨਣ ਵਿੱਚ ਵੀ ਮਨ ਮੰਦਿਰ ਵਿੱਚ ਨੇਰਾ
ਸਿਫਤ ਕਰੂਗਾ ਸਿੱਧੂ ਹਰ ਸਾ ਸਿਫਤ ਕਰੂਗਾ ਤੇਰੇ ਹਰ ਨਜ਼ਰਾਨੇ ਦੀ ਸਤਿਗੁਰੂ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਦੀ ਹੋ ਜਾਵੇ ਸ਼ੁਕਰਾਨਾ ਉਹਦਾ ਕਲਮ ਬਣਾਈ ਕਾਨੇ ਦੀ ਸਤਿਗੁਰੂ ਮੇਰੇ ਚਾਬੀ ਦਿੱਤੀ ਇੱਕ ਅਨਮੋਲ ਖਜ਼ਾਨੇ ਜਾਵੇ ਸ਼ੁਕਰਾਨਾ ਉਹਦਾ। ਜੈ ਗੁਰੂ ਜੀ ਕੀ। ਅਬ ਹਮ ਮੰਤਰ ਜਾਪ ਕਰੇਂਗੇ। ਸਦਾ ਸਹਾਰ
ਹਰ ਸ਼ਿਵ ਓਮਕਾਰਾ, ਪ੍ਰਭੂ ਹਰ ਸ਼ਿਵ ਓਮਕਾਰਾ।
ਸ਼ਿਵਾ।